ਕਿਵੇਂ ਕਿਵੇਂ ਸੋਚ ਬਣੀ ਇਹ ਜਿੱਦਾਂ ਦੇ ਉਪਰਾਲੇ ਤੁਸੀਂ ਕਰ ਰਹੇ? ਅਸੀਂ ਡੇਲੀ ਪਿੰਡ ਦੇ ਵਿੱਚ ਕੋਈ ਨਾ ਕੋਈ ਕੰਮ ਕਰਦੇ ਹਾਂ, ਜਿਵੇਂ ਸਵੇਰੇ ਕੋਈ ਅਪਡੇਟ ਪਾ ਦਿੰਦੇ ਅੱਜ ਅਸੀਂ ਆਹ ਕੰਮ ਕਰਨਾ, ਜਿਹੜੇ ਨੌਜਵਾਨ ਫਰੀ ਹੁੰਦੇ ਨੇ ਉਹ ਚੱਲ ਜਾਂਦੇ ਨੇ। ਆਪਣੇ ਬੂਟੇ ਮਿਲਦੇ ਨੇ, ਅਸੀਂ ਉੱਥੋਂ ਬੂਟੇ ਲਿਆ ਕੇ ਲਗਾਏ ਪਿੰਡ ਦੇ ਵਿੱਚ, ਤਕਰੀਬਨ 700 ਤੋਂ 800 ਬੂਟਾ ਲਗਾਇਆ ਜੀ ਪਿੰਡ ਦੇ ਵਿੱਚ ਲਿਆ ਕੇ। ਜਿਵੇਂ ਇਹ ਚੌਂਕ ਬਣਿਆ, ਇਹਦੇ ਵਿੱਚ ਸਿੱਖੀ ਧਰਮ ਦੇ ਨਾਲ ਰਿਲੇਟਡ ਤੁਸੀਂ ਗੱਲਾਂ ਵੀ ਲਿਖੀਆਂ ਨੇ, ਜਿਵੇਂ ਪੰਜ ਪਿਆਰਿਆਂ ਦੇ ਨਾਮ, ਸਾਹਿਬਜ਼ਾਦਿਆਂ ਦੇ ਨਾਮ, ਕਿਵੇਂ ਫੁਰਨਾ ਫੁਰਦਾ? ਹਰਦਮ ਸਿੰਘ ਜੀ ਦਾ ਚੌਂਕ ਹੈ ਜੀ, ਇਸਦੇ ਵਿੱਚ ਪਹਿਲਾਂ ਅਸੀਂ ਉਹਦੇ 'ਤੇ ਇਹਦੇ ਉੱਪਰ ਰੰਗ ਕੀਤਾ ਅਤੇ ਹੋਰ ਇਤਿਹਾਸ ਦੀਆਂ ਗੱਲਾਂ ਲਿਖੀਆਂ, ਜਿਵੇਂ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਣੇ ਦੇ ਥੋਟ ਲਿਖੇ, ਅਤੇ ਹੋਰ ਆਲੇ ਦੁਆਲੇ 4 ਫੱਟੀਆਂ ਲਗਾਈਆਂ ਜਿਸ ਦੇ ਉੱਪਰ 4 ਸਾਹਿਬਜ਼ਾਦੇ ਦੇ ਨਾਮ, ਤਖਤਾਂ ਦੇ ਨਾਮ ਅਤੇ 5 ਪਿਆਰਿਆਂ ਦੇ ਨਾਮ ਲਿਖੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ, ਮੈਂ ਇਕਬਾਲ ਸਿੰਘ ਫਗੂਵਾਲਾ। ਜਿੱਥੇ ਨਸ਼ਿਆਂ ਨੂੰ ਲੈ ਕੇ ਨੌਜਵਾਨਾਂ ਦੇ ਵੱਲੋਂ ਵੱਖ ਵੱਖ ਤਰ੍ਹਾਂ ਦੇ ਨਸ਼ੇ ਕਰਕੇ ਆਤਮ ਹੱਤਿਆ, ਆਤਮ ਡੈਥ ਵਰਗੇ ਕੇਸ ਸਾਹਮਣੇ ਆਉਂਦੇ ਨੇ, TV 'ਚ ਤੁਸੀਂ ਰੋਜ਼ ਦੇਖਦੇ ਹੋ, ਉੱਥੇ ਪਿੰਡ ਝਾੜੋਂ ਦੇ ਵਿੱਚ ਸਨਾਮ ਜ਼ਿਲ੍ਹੇ ਸਨਾਮ ਬਲਾਕ ਦਾ ਪਿੰਡ ਹੈ ਜ਼ਿਲ੍ਹਾ ਸੰਗਰੂਰ ਦਾ, ਜਿੱਥੇ ਵੱਡਾ ਉਪਰਾਲਾ ਪੰਚਾਇਤ ਨੌਜਵਾਨਾਂ ਵੱਲੋਂ ਕੀਤਾ ਗਿਆ, ਉਹਨਾਂ ਬਾਰੇ ਨੌਜਵਾਨ ਸਾਡੇ ਨਾਲ ਮੌਜੂਦ ਨੇ, ਕਰਦੇ ਹਾਂ ਗੱਲ, ਕਿਵੇਂ ਦੀ ਸੋਚ, ਕਿੱਦਾਂ, ਕਿਉਂਕਿ ਛੋਟੀ ਉਮਰ ਵੱਡੇ ਸਾਕੇ, ਕਿਉਂਕਿ ਬਾਬਾ ਸਾਹਿਬਜ਼ਾਦਿਆਂ ਦਾ ਦਿਹਾੜੀ ਚੱਲ ਰਹੇ ਨੇ ਹੁਣ, ਪਰ ਛੋਟੀ ਉਮਰ ਦੇ ਵਿੱਚ ਵੱਡੇ ਉਪਰਾਲੇ ਇਹੋ ਜਿਹੇ ਨੌਜਵਾਨਾਂ ਵੱਲੋਂ ਕੀਤੇ ਜਾ ਰਹੇ ਨੇ, ਕਰਦੇ ਹਾਂ ਗੱਲ, ਕੀ ਸੋਚ, ਕਿਵੇਂ ਇਹਦਾ ਉਪਰਾਲਾ? ਹਾਂਜੀ ਭਾਅ ਜੀ, ਕੀ ਨਾਮ ਆ ਤੁਹਾਡਾ, ਕਿੰਨੀ ਉਮਰ? ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ, ਮੇਰੀ ਉਮਰ 16 ਸਾਲ ਹੈ ਜੀ। ਕਿਵੇਂ ਕਿਵੇਂ ਸੋਚ ਬਣੀ ਇਹ ਜਿੱਦਾਂ ਦੇ ਉਪਰਾਲੇ ਤੁਸੀਂ ਕਰ ਰਹੇ ਹੋ? ਇਹ ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਵੀ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਵੋਟਾਂ ਪਈਆਂ ਸੀ MP ਇਲੈਕਸ਼ਨ 2022 'ਚ, ਉਦੋਂ ਅਸੀਂ ਪਿੰਡ ਦੇ ਨੌਜਵਾਨਾਂ ਨੇ ਉਹਨਾਂ ਨੂੰ ਸਪੋਰਟ ਕੀਤੀ, ਉਦੋਂ ਇੱਕ ਵਟਸਐਪ ਦੇ ਉੱਪਰ ਗਰੁੱਪ ਬਣਾਇਆ। ਉਸ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਅਸੀਂ ਸੋਚਿਆ ਵੀ ਗਰੁੱਪ ਬਣਾਇਆ ਹੋਇਆ ਪਿੰਡ ਦੇ ਲਈ ਕੁਛ ਨਾ ਕੁਛ ਕੰਮ ਕੀਤਾ ਜਾਵੇ। ਅਸੀਂ ਡੇਲੀ ਪਿੰਡ ਦੇ ਵਿੱਚ ਕੋਈ ਨਾ ਕੋਈ ਕੰਮ ਕਰਦੇ ਹਾਂ, ਜਿਵੇਂ ਸਵੇਰੇ ਕੋਈ ਅਪਡੇਟ ਪਾ ਦਿੰਦੇ ਅੱਜ ਅਸੀਂ ਆਹ ਕੰਮ ਕਰਨਾ, ਜਿਹੜੇ ਨੌਜਵਾਨ ਫਰੀ ਹੁੰਦੇ ਨੇ ਉਹ ਚੱਲ ਜਾਂਦੇ ਨੇ। ਹਾਂਜੀ, ਅਤੇ ਕਿਹੋ ਕਿਹੋ ਜਿਹੇ ਉਪਰਾਲੇ ਜਿਹੜੇ ਤੁਸੀਂ ਕਰ ਰਹੇ ਹੋ, ਬਜ਼ੁਰਗਾਂ ਵੱਲੋਂ ਕਿਹੋ ਜਿਹਾ ਸਹਿਯੋਗ ਮਿਲਦਾ? ਕਿਉਂਕਿ ਅਦਰਵਾਈਜ਼ ਜੇ ਕੋਈ ਚੰਗਾ ਕੰਮ ਕਰੇ ਪਿੰਡਾਂ ਦੇ ਵਿੱਚ ਉਹਨੂੰ ਰੋਕਿਆ ਜਾਂਦਾ, ਤੁਹਾਨੂੰ ਕਿਹੋ ਜਿਹਾ ਸਹਿਯੋਗ ਮਿਲ ਰਿਹਾ? ਨਾ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਵੀ ਸਾਰੇ ਪਿੰਡ ਦੀ ਪੂਰੀ ਸਪੋਰਟ ਸੀ ਜੀ, ਜਿਵੇਂ ਅਸੀਂ ਸਟਾਰਟਿੰਗ ਦੇ ਵਿੱਚ ਸਾਰੇ ਪਿੰਡ ਦੀ ਸਾਫ਼ ਸਫਾਈ ਕੀਤੀ, ਉਸ ਤੋਂ ਬਾਅਦ ਅਸੀਂ ਜਿਵੇਂ ਸੰਗਰੂਰ ਤੋਂ ਜਾਂ ਬੜਬਰ ਦੇ ਨੇੜੇ ਇੱਕ ਉਹ ਪੈਂਦੀਆਂ ਨੇ ਜੀ, ਜਿੱਥੇ ਆਪਣੇ ਬੂਟੇ ਮਿਲਦੇ ਨੇ ਜੀ, ਅਸੀਂ ਉੱਥੋਂ ਬੂਟੇ ਲਿਆ ਕੇ ਲਗਾਏ ਪਿੰਡ ਦੇ ਵਿੱਚ, ਤਕਰੀਬਨ 700 ਤੋਂ 800 ਬੂਟਾ ਲਗਾਇਆ ਜੀ ਪਿੰਡ ਦੇ ਵਿੱਚ ਲਿਆ ਕੇ। ਇਸ ਤੋਂ ਬਾਅਦ ਉਸਦੇ ਦੇਖ ਰੇਖ ਵੀ ਕੀਤੀ, ਉਸਦੇ ਵਿੱਚ ਖਾਦ ਪਾਈ, ਪਾਣੀ ਪਾਉਂਦੇ ਰਹੇ ਜੀ, ਅਤੇ ਉਸਦੇ ਵਿੱਚ ਆਲੇ ਦੁਆਲੇ ਜਾਲ ਵੀ ਲਗਾਏ ਵੀ ਕਈ ਵਾਰ ਸੁੰਨੇ ਡੰਗਰ ਪਸ਼ੂ ਖਾ ਨਾ ਜਾਣ ਜੀ। ਜਿਵੇਂ ਇਹ ਚੌਂਕ ਬਣਿਆ, ਇਹਦੇ ਵਿੱਚ ਸਿੱਖੀ ਧਰਮ ਦੇ ਨਾਲ ਰਿਲੇਟਡ ਤੁਸੀਂ ਗੱਲਾਂ ਵੀ ਲਿਖੀਆਂ ਨੇ, ਜਿਵੇਂ ਪੰਜ ਪਿਆਰਿਆਂ ਦੇ ਨਾਮ, ਸਾਹਿਬਜ਼ਾਦਿਆਂ ਦੇ ਨਾਮ, ਕਿਵੇਂ ਫੁਰਨਾ ਫੁਰਦਾ? ਇਹ ਜੀ ਸਾਡੇ ਪਿੰਡ ਦਾ ਹਰਦਮ ਸਿੰਘ ਜੀ ਦਾ ਚੌਂਕ ਹੈ ਜੀ, ਇਸਦੇ ਵਿੱਚ ਪਹਿਲਾਂ ਅਸੀਂ ਉਹਦੇ 'ਤੇ ਇਹਦੇ ਉੱਪਰ ਰੰਗ ਕੀਤਾ ਅਤੇ ਹੋਰ ਇਤਿਹਾਸ ਦੀਆਂ ਗੱਲਾਂ ਲਿਖੀਆਂ, ਜਿਵੇਂ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਣੇ ਦੇ ਥੋਟ ਲਿਖੇ, ਜਾਂ ਹੋਰ ਜਿਵੇਂ ਇਤਿਹਾਸ ਦੀਆਂ ਗੱਲਾਂ, ਜਿਵੇਂ 84 ਦੇ ਦੌਰਾਨ ਸ਼ਹੀਦ ਸਿੰਘਾਂ ਦੇ ਨਾਮ ਲਿਖੇ, ਅਤੇ ਹੋਰ ਆਲੇ ਦੁਆਲੇ 4 ਫੱਟੀਆਂ ਲਗਾਈਆਂ ਜਿਸ ਦੇ ਉੱਪਰ 4 ਸਾਹਿਬਜ਼ਾਦੇ ਦੇ ਨਾਮ, ਤਖਤਾਂ ਦੇ ਨਾਮ ਅਤੇ 5 ਪਿਆਰਿਆਂ ਦੇ ਨਾਮ ਲਿਖੇ। ਅਤੇ ਕਿਵੇਂ ਲੱਗਦਾ ਪਿੰਡ ਦੇ ਵਿੱਚੋਂ ਸਹਿਯੋਗ, ਅਤੇ ਕੀ ਗਾਹਾਂ ਉਪਰਾਲੇ ਤੁਹਾਡੀ ਕਰਨ ਦੀ ਇੱਛਾ? ਪਿੰਡ ਦਾ ਸਹਿਯੋਗ ਬਹੁਤ ਜ਼ਿਆਦਾ ਵਧੀਆ ਜੀ, ਜਿਵੇਂ ਕਿ ਹਰੇਕ ਹੀ ਅਸੀਂ ਕੋਈ ਕਿਸੇ ਤੋਂ ਵੀ ਗ੍ਰਾਂਟ ਵਗੈਰਾ ਲੈ ਲਈ ਜਾਂ ਕਿਸੇ ਨੇ ਵੀ ਕੋਈ ਸਾਨੂੰ ਫੰਡ ਨਹੀਂ ਦਿੱਤਾ ਜੀ, ਅਸੀਂ ਪਿੰਡ ਦੇ ਵਿੱਚ ਹੀ ਜਿਵੇਂ ਕੋਈ ਕਿਸੇ ਦਾ ਵੀ ਉਹ ਹੁੰਦਾ ਜੀ, ਆਪਣੀ
ਡਿਊਟੀ ਸਮਝ ਕੇ ਆਏ ਮਹੀਨੇ ਦੇ ਮਹੀਨੇ ਜੀ ਆਪਦੀ ਸ਼ਰਧਾ ਅਨੁਸਾਰ ਕੋਈ 100 ਰੁਪਈਆ ਕੋਈ 500 ਹਜ਼ਾਰ ਮਹੀਨੇ ਦੇ ਮਹੀਨੇ ਆਪਾਂ ਸਾਡੇ ਕਲੱਬ ਨੂੰ ਦਿੰਦੇ ਨੇ ਜੀ, ਅਸੀਂ ਉਹਦਾ ਹਿਸਾਬ ਕਿਤਾਬ ਦਿੰਦੇ ਹਾਂ ਗਰੁੱਪ ਦੇ ਵਿੱਚ ਹੀ, ਜਿਹੜਾ ਵਟਸਐਪ ਗਰੁੱਪ ਬਣਿਆ ਹੋਇਆ ਅਤੇ ਉਹਦੇ ਨਾਲ ਹੀ ਕੰਮ ਕਰਦੇ, ਕਿਸੇ ਨੇ ਕੋਈ ਗਰੰਟ ਵਗੈਰਾ ਕੁਛ ਨਹੀਂ ਦਿੱਤਾ ਜੀ। ਤੁਸੀਂ ਨੇ ਸਿਮਰਜੀਤ ਮਾਨ ਦੀ ਸਪੋਰਟ ਕਰੀ ਆ ਕਿਉਂਕਿ ਐਮ ਪੀ ਕੋਟੇ ਦੇ ਵਿੱਚੋਂ ਵਧੀਆ ਗਰੰਟਾਂ ਆਉਂਦੀਆਂ ਨੇ, ਕੀ ਅਪੀਲ ਕਰਨੀ ਚਾਹੋਗੇ ਮਾਨ ਨੂੰ ਵੀ ਤੁਹਾਨੂੰ ਐਮ ਪੀ ਕੋਟੇ ਦੇ ਵਿੱਚੋਂ ਕੋਈ ਗਰੰਟਾਂ ਦੇਣ? ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਉਹਨਾਂ ਨਾਲ ਕੋਈ ਗੱਲਬਾਤ ਕਰਾਂਗੇ ਤਾਂ ਜੀ ਸਾਨੂੰ ਪਿੰਡ ਦੇ ਸਹਿਯੋਗ ਦੇਣ ਜੀ ਸਾਡੇ ਪਿੰਡ ਦੇ ਕੰਮਾਂ ਵਿੱਚ। ਇਹ ਨੌਜਵਾਨ ਆ ਜਿਨ੍ਹਾਂ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ, ਪਰ ਸੋਚਣ ਵਾਲੀ ਗੱਲ ਹੋਊਗੀ ਕਿਉਂਕਿ ਜੇ ਪਿੰਡ ਝਾੜੋਂ ਦੇ ਵਿੱਚ ਇਹੋ ਜਿਹੇ ਉਪਰਾਲੇ ਹੋ ਸਕਦੇ ਨੇ ਤਾਂ ਪੰਜਾਬ ਦੇ ਬਾਕੀ ਪਿੰਡਾਂ ਦੇ ਵਿੱਚ ਕਿਉਂ ਨਹੀਂ, ਕਿਉਂ ਨਹੀਂ ਇਹੋ ਜਿਹੇ ਨੌਜਵਾਨਾਂ ਦੀ ਸੋਚ ਲੈ ਕੇ ਬਾਕੀ ਪਿੰਡਾਂ 'ਚ ਵੀ ਪੰਚਾਇਤਾਂ ਇਹੋ ਜਿਹੇ ਕਾਰਜ ਕਰਨ? ਲੋੜ ਹੈ ਪੰਚਾਇਤਾਂ ਨੂੰ ਸਰਕਾਰ ਨੂੰ ਸਹਿਯੋਗ ਦੇਣ ਦੀ, ਕਿਉਂਕਿ ਇਕੱਲੀਆਂ ਸਰਕਾਰਾਂ ਨਸ਼ੇ ਨਹੀਂ ਬੰਦ ਕਰ ਸਕਦੀਆਂ। ਪਲ ਪਲ ਦੀ ਅਪਡੇਟ ਲਈ ਦੇਖ ਰਹੋ D5 ਚੈਨਲ ਪੰਜਾਬੀ। ਇਕਬਾਲ ਸਿੰਘ ਫਗੂਲਾ, ਝਾੜੋ ਪਿੰਡ। ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 7:30 ਵਜੇ D5 ਚੈਨਲ ਪੰਜਾਬੀ ਤੇ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।